हार्दिक स्वागत करते हैं जी एक बार फिर आप सब दा अज दे इस रिलीजियस सेगमेंट विच। एक असी सीरीज़ पिछले कुछ महीनों तो चला रहे हैं जिस विच के गुरु तेग बहादुर जी के श्लोक जो हैं उन्हां दी व्याख्या कर रहे हैं साढ़े नाल ज्ञानी शरणजीत सिंह जी जिहड़े साढ़े मेहमान होंदे ने गुरुद्वारा साहिब ब्रुकसाइड सरी तो। 45वें श्लोक में गुरु साहब सानू की उपदेश कर रहे हैं आओ जानकारी लेने ज्ञानी शरणजीत सिंह जी तो। ज्ञानी जी जय हो, वाहेगुरु जी का खालसा वाहेगुरु जी की फतेह जी। सो हुण तक जो असी श्लोकों में समझ पाई जी वो यही है कि गुरु साहब सानू कह रहे हैं कि ये जीवन बड़ा छोटा है, इसका मकसद जो है इसनू समझो जी। चंगा जीवन जो है उसनू बतीत करो अते गुरु ग्रंथ साहब साढ़े गुरु ने जो उपदेश सानू मिलता है इस विचों उसनू अमली जामा जो है उसनू पहनाई है जी। 45वें श्लोक की कह रहे हैं गुरु साहब जी, पाठ है जी। स्वामी को गृह जो सदा स्वांत जत नहीं नित, नानक एह बिद हर पजो एक मन होए एक चित जी। इस श्लोक में बड़े कमाल की गल यह है कि मनुख नु सिक्ख्या दिती है पर तस्वी दिती कुत्ते दी। कुत्ते दी उदाहरण दे के इंसान नु समझाया जा रहा है। एक किन्नी हैरानी की गल है कि उंज सतगुरु ने गुरबाणी च यह भी आख्या है, अवर जोन तेरी पनिहारी इस धरती में तेरी सिकदारी जी। मनुख जी देही है इसनों सब तो उत्तम देही आख्या गया है, पर इस उत्तम देही नू प्राप्त करके जो कर्म मनुख कर रहा है वो कर्म इन्ने माड़े हन कि सतगुरु जी नू इनू समझाने वास्ते पशुआं दे उदाहरण दे के समझाना पया है। ठीक इत्थे आख रहे ने स्वामी को गृह जो सदा स्वान तजत नहीं नित। हे भाई, जिवें कुत्ते दा ये सुभा है कि वह कदे भी अपने मालक दा घर नहीं छड़दा, ठीक वफादारी करता। ठीक इत्थे नाल बेनती कर दवां कि जो उदाहरण होंदे हन उन्हां दा केवल इक्को पख लिया जांदा है जी, ते ये नहीं कि ओह दोवें पासे जां होर कई पख भी हो सकदे ने, पर अपनी गल नूं समझाउण वास्ते एक पख लिया जांदा है, इत्थे इक्को पख लिया है। स्वामी को गृह ज्यों सदा स्वांत जतने नित, नानक एह बिद हर भजो इक मन होए इक चित जी। सतगुरु आखदे ने ही भाई, परमात्मा दी भगती इस तरह कर, परमात्मा दे गुण इस तरह गा, परमात्मा दा वफादार तू इस तरह बन जिवें कुत्ता अपने मालक दा वफादार हुंदा है जी। हे भाई, इस तरह एक मन हो के एक चित हो के एक रब दा बन के रह, ओदा दर छड़ के होर पासे ना जा जी। सतगुरु जी उस एक परमात्मा दे नाम दे नाल जुड़न वास्ते उपदेश कर रहे ने कि देख कुत्ता कदे अपने मालक दा दर नहीं छड़दा, भावे मालक उन्नू सोटियां मारे, भावे खान नू दे जां ना दे, सुखी रखे जां ना रखे, पर ओह कदे अपने मालक दा दर नहीं छड़दा। ठीक, पर मनुख अज गुरसिख जिहड़े ने ओह गुरु दा दर छड़ के भजदे ने, माड़ा जिहा दुख आ जाए दूजे पासे। ठीक, अज किहड़ी थां है जिथे गुरु दे सिख खड़े शोभा नहीं देंदे। अज हर थां ते किसी मजार ते जाके वेख लो, किसी पीर की दरगाह ते जाके वेख लो, किसी मंदिर भी जाके देख लो, किसी बाबे दे डेर ते जाके वेख लो, हर थां ते सिख खड़ा नजर आंदा है जी। क्योंकि सिख नू अजे गुरु की यह मत समझ नहीं आई, गुरु का उपदेश सिख ने धारण नहीं किया। सतगुरु आद ने भाई, नानक ए बिद हर भजो इक मन होए इक चित। अज मनुख सुख दुख दे विच फस के गुरु नूं भुला बैठा है, गुरु का दर छड़ के बैठा है, पर जिसने गुरु का दर छड़िया है ये भी चेते रखन कि गुरु के दर तो अलावा किसी होर दर से जाके सुनवाई भी नहीं होनी। ठीक, पावन बचन ने सतगुरु जी दे, जिसका तन मन धन सब तिसका सोई सुगढ़ सुजानी, तिन ही सुनिया दुख सुख मेरा तो बिद निकी खटानी, जी की एक ही पैमानी, अवर जतन कर रहे बो तेरे तिन तिल नहीं कीमत जानी। जिन्होंने मालक दा दर छड़िया है वो किते दे नहीं रहे, जिन्होंने गुरु ग्रंथ साहब दा आसरा छड़ दिता है, गुरु ते प्रतीत ना रखी अपनी प्रतीत गवा बैठे, जिन्होंने अपनी प्रतीत गवा ली भाई उन्हों का दुनिया दे विच किते कोई माण इज्जत नहीं रह जाता। सगो सतगुरु ने बड़ा सुचेत किया समझाउण वास्ते, आख्या कहन लगे वह तो इंज रह जाते ने जिवें किसान खेत दे विचों तिलां तां कट के लै आंदा है, पर तिलां वर्गे ही जो गुआड़ दा बूटा है उन्हों किसान उत्थे ही छड़ दिंदा है, क्योंकि उहदे अंदर तत नहीं हुंदा, उन्हां दे फिर सैकड़े मालक बन जांदे। कहो नानक सो ना,
ਖੇਤੇ ਅੰਦਰ ਛੁੱਟੀਆਂ ਕਹੁ ਨਾਨਕ ਸੋ ਨਾ ਫਲੀਏ ਫੁਲੀਏ ਬਪੜੇ ਪੀ ਤਨ ਵਿੱਚ ਸੁਹਾ। ਉਹਨਾਂ ਦੇ ਅੰਦਰ ਸੁਹਾ ਰਹਿ ਜਾਂਦੀ ਹੈ ਭਾਈ। ਜੋ ਇੱਕ ਮਾਲਕ ਦੇ ਨਾ ਬਣੇ ਉਹਨਾਂ ਦੇ ਸੈਂਕੜੇ ਬਣ ਜਾਂਦੇ ਨੇ, ਕਾਮ ਕ੍ਰੋਧ ਲੋਭ ਮੋਹ ਅਹੰਕਾਰ, ਕੋਈ ਲਾਲਾ ਵਾਲਾ, ਕੋਈ ਪੀਰਾ ਵਾਲਾ, ਕੋਈ ਕੋਈ ਬਾਬਾ, ਸਾਰੇ ਉਹਨਾਂ ਦੇ ਮਾਲਕ ਬਣ ਜਾਂਦੇ ਨੇ। ਅਤੇ ਜਿਸਦਾ ਇੱਕ ਮਾਲਕ ਨਹੀਂ ਉਹਨੂੰ ਕਦੇ ਸੁੱਖ ਨਹੀਂ ਹੋ ਸਕਦਾ, ਸਦਾ ਉਹ ਜੀਵ ਦੁਖੀ ਰਹਿੰਦਾ ਹੈ। ਸਤਿਗੁਰੂ ਆਖਦੇ ਨੇ ਭਾਈ ਤੂੰ ਇੱਕ ਨਿਰੰਕਾਰ ਦਾ ਬਣ, ਇੱਕ ਪਰਮੇਸ਼ਰ ਦਾ ਬਣ ਕੇ ਸੱਚਿਆਰ ਜੀਵਨ ਜੀ, ਇੱਕ ਮਾਲਕ ਦੇ ਦਰ 'ਤੇ ਜੁੜਿਆ ਰਹੇ। ਬਹੁਤ ਜ਼ਰੂਰੀ ਗੱਲ ਗੁਰੂ ਸਾਹਿਬ ਨੇ ਇੱਥੇ ਕਹੀ ਹੈ, ਜਿਸ ਦੇ ਉੱਤੇ ਸਾਨੂੰ ਅੱਜ ਚਾਨਣ ਪਾਉਣ ਦੀ ਲੋੜ ਹੈਗੀ ਹੈ, ਕਿਉਂਕਿ ਅੱਜ ਅਫਸੋਸ ਨਾਲ ਇਹ ਕਹਿਣਾ ਪੈਂਦਾ ਕਿ ਸਿੱਖ ਵੀ ਜਿਹੜਾ ਹੈਗਾ ਉਹ ਭਟਕ ਗਿਆ ਹੈਗਾ ਜੀ। ਉਸ ਪਰਮਾਤਮਾ ਦੇ ਉੱਤੇ ਅਟਲ ਵਿਸ਼ਵਾਸ ਜੋ ਦ੍ਰਿੜਤਾ ਕਰਵਾਈ ਸੀ ਗੁਰੂ ਸਾਹਿਬ ਨੇ ਇਸ ਸਲੋਕ ਵਿੱਚ ਵੀ, ਗੁਰੂ ਸਾਹਿਬ ਕਹਿ ਰਹੇ ਨੇ ਅੱਜ ਅਸੀਂ ਉਸ ਨੂੰ ਭੁੱਲ ਕੇ ਅੱਜ ਅਸੀਂ ਹਰ ਥਾਂ ਜਾ ਕੇ ਮੱਥੇ ਟੇਕ ਰਹੇ ਹਾਂ। ਅੱਜ ਜੇ ਅਸੀਂ ਪੰਜਾਬ ਨੂੰ ਦੇਖਦੇ ਹਾਂ, ਪੰਜਾਬ ਦੀ ਧਰਤੀ 'ਤੇ ਜੋ ਕੁਝ ਹੋ ਰਿਹਾ, ਇੱਥੇ ਕੈਨੇਡਾ ਦੀ ਧਰਤੀ 'ਤੇ ਵੀ ਉਹੀ ਕੁਝ ਸਾਨੂੰ ਵੇਖਣ ਨੂੰ ਮਿਲਦਾ ਹੈ ਕਿ ਅਸੀਂ ਕਹਿੰਦੇ ਤਾਂ ਆਪਣੇ ਆਪ ਨੂੰ ਸਿੱਖ ਹਾਂ, ਲੇਕਿਨ ਅੱਜ ਅਸੀਂ ਕੋਈ ਵੀ ਸਾਨੂੰ ਕੁਝ ਕਹਿ ਦੇ ਤਾਂ ਅਸੀਂ ਭੱਜ ਕੇ ਉੱਥੇ ਜਾ ਕੇ ਉਸ ਚੀਜ਼ ਨੂੰ ਫੋਲੋ ਕਰਦੇ ਹਾਂ ਜਿਹੜਾ ਕਿ ਮਨਮਤ ਹੈ, ਲੇਕਿਨ ਉਸ ਦੇ ਬਾਵਜੂਦ ਅਸੀਂ ਉਹ ਚੀਜ਼ਾਂ ਤੋਂ ਉਹ ਵੀ ਕਰਨਾ ਚਾਹੁੰਦੇ ਹਾਂ ਅਤੇ ਅਸੀਂ ਗੁਰੂ ਦੇ ਸਿੱਖ ਵੀ ਖਵਾਉਣਾ ਚਾਹੁੰਦੇ ਹਾਂ, ਤਾਂ ਸਾਨੂੰ ਫੈਸਲਾ ਕਰਨਾ ਪਏਗਾ ਅਸੀਂ ਕਿਸ ਪਾਸੇ ਨੂੰ ਜਾਣਾ ਚਾਹੁੰਦੇ ਹਾਂ। ਕਿਉਂਕਿ ਜਦ ਤੱਕ ਅਸੀਂ ਇਹ ਸਿਧਾਂਤ ਨਾਲ ਨਹੀਂ ਜੁੜਦੇ ਤਾਂ ਅਸੀਂ ਆਪਣੀ ਆਉਣ ਵਾਲੀ ਪਨੀਰੀ ਨੂੰ ਵੀ ਨਹੀਂ ਜੋੜ ਸਕਾਂਗੇ। ਕਿਉਂਕਿ ਅੱਜ ਜਦੋਂ ਅਸੀਂ ਭੱਜਦੇ ਹਾਂ ਇੱਧਰ ਉੱਧਰ, ਜਦੋਂ ਦੁੱਖ ਆਉਂਦਾ ਹੈ ਤਾਂ ਸਾਨੂੰ ਕੋਈ ਵੀ ਕਹਿ ਦੇ ਅਸੀਂ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦੇ ਹਾਂ, ਜਿਸ ਤਰ੍ਹਾਂ ਆਪ ਜੀ ਨੇ ਦੱਸਿਆ। ਅਤੇ ਇਹ ਚੀਜ਼ਾਂ ਹੁਣ ਗੁਰਦੁਆਰਿਆਂ 'ਚ ਵੀ ਆ ਗਈਆਂ। ਮੇਰੀ ਇੱਕ ਦਿਨ ਕਿਸੇ ਨਾਲ ਗੱਲ ਹੋ ਰਹੀ ਸੀ ਤਾਂ ਦੱਸ ਰਹੀ ਸੀ ਕਿ ਕੁਝ ਦਿਨਾਂ ਦੇ ਵਿੱਚ ਜਦੋਂ ਲੰਗਰ ਦੀ ਸੇਵਾ ਵੀ ਜਦੋਂ ਹੁੰਦੀ ਹੈ ਉੱਥੇ, ਜਿਹੜੀ ਭੇਟਾਂ ਹੁੰਦੀ ਹੈ ਉਹਦੇ 'ਚ ਵੀ ਉਸੇ ਹੀ ਰੰਗ ਦੀ ਦਾਲ ਜਿਹੜੀ ਹੈ ਕਈ ਵਾਰੀ ਚੜ੍ਹਾਈ ਜਾਂਦੀ ਹੈ। ਸੋ ਇਹ ਬੜੀ ਇੱਕ ਮੰਦਭਾਗੀ ਸੋਚ ਜਿਹੜੀ ਇਹ ਸਾਡੇ 'ਤੇ ਭਾਰੂ ਹੋ ਰਹੀ ਹੈ। ਇਸ ਤੋਂ ਬਾਹਰ ਨਿਕਲੀਏ, ਸਾਡਾ ਕਿਸੇ ਨਾਲ ਵੈਰ ਨਹੀਂ, ਕਿਸੇ ਦਾ ਵਿਰੋਧ ਨਹੀਂ, ਜੋ ਕਿਸੇ ਚੀਜ਼ ਵਿੱਚ ਵਿਸ਼ਵਾਸ ਕਰਦਾ ਉਸਨੂੰ ਮੁਬਾਰਕ ਹੋਵੇ। ਪਰ ਇੱਕ ਸਿੱਖ ਜੋ ਹੈ ਉਸਦਾ ਇਹ ਫਰਜ਼ ਹੈਗਾ ਕਿ ਉਹ ਇਹਨਾਂ ਚੀਜ਼ਾਂ 'ਚੋਂ ਬਾਹਰ ਨਿਕਲ ਕੇ, ਇਹ ਵਹਿਮਾਂ ਭਰਮਾਂ 'ਚੋਂ ਬਾਹਰ ਨਿਕਲ ਕੇ ਸਿਰਫ ਉਸ ਨਿਰੰਕਾਰ ਦੀ ਟੇਕ ਲਈਏ, ਤਾਂ ਕਿ ਜਦੋਂ ਅਸੀਂ ਨਿਰੰਕਾਰ ਦੀ ਟੇਕ ਲਵਾਂਗੇ ਤਾਂ ਸਾਡੇ ਵਾਸਤੇ ਦੁੱਖ ਸੁੱਖ ਦੀ ਅਵਸਥਾ ਜਿਹੜੀ ਹੈਗੀ ਹੈ ਉਹ ਰਹੇਗੀ ਨਹੀਂ ਅਤੇ ਅਸੀਂ ਅਡੋਲ ਹੋ ਜਾਵਾਂਗੇ। ਬਿਲਕੁਲ ਰਾਈਟ, ਬਿਲਕੁਲ ਸਪਸ਼ਟ। ਸਤਿਗੁਰੂ ਨੇ ਆਖਿਆ ਬਾਣੀ ਵਿੱਚ ਇੱਕ ਥਾਂ 'ਤੇ, ਕਹਿਣ ਲੱਗੇ ਖਸਮ ਛੋੜ ਦੂਜੇ ਲੱਗੇ ਡੁੱਬੇ ਸੇਵਣ ਜਾ ਰਿਹਾ ਜੀ। ਦੋ ਬੇੜੀਆਂ 'ਚ ਪੈਰ ਰੱਖਣ ਵਾਲਾ ਮਨੁੱਖ ਕਦੇ ਵੀ ਪਾਰ ਨਹੀਂ ਹੋ ਸਕਦਾ। ਜੇ ਸਿੱਖ ਹੈ ਤਾਂ ਸੱਚਾ ਸਿੱਖ ਬਣੇ, ਜੋ ਮਨੁੱਖ ਆਪਣੇ ਧਰਮ ਨੂੰ ਮੰਨਦਾ ਉਹਨੂੰ ਮੰਨੇ। ਪਰ ਸਿੱਖ ਦੇ ਵਾਸਤੇ ਇਹ ਜ਼ਰੂਰੀ ਹੈ ਕਿ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਕੇ ਉਹਦੇ ਅਨੁਸਾਰ ਸੱਚਿਆਰ ਜੀਵਨ ਜੀਵੇ। ਪੇਖੀ ਮੋੜਾ ਸਿੱਖ ਵਾਲੀ ਗੱਲ ਨਹੀਂ ਹੋਣੀ ਚਾਹੀਦੀ। ਠੀਕ, ਅੱਗੇ ਆਖਦੇ ਨੇ ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨੇ ਫਲ ਜਾਤ ਤੇ ਜਿਉਂ ਕੁੰਚਰ ਇਸ਼ਨਾਨ ਜੀ। ਅੱਜ ਮਨੁੱਖ ਧਾਰਮਿਕ ਕਰਮ ਕਰ ਰਿਹਾ ਹੈ, ਧਾਰਮਿਕ ਕਰਮ ਕਾਂਡ ਕਰਕੇ ਆਪਣੇ ਮਨ ਵਿੱਚ ਅਹੰਕਾਰ ਪਾਲ ਰਿਹਾ ਹੈ ਜੀ। ਤੀਰਥ ਵਰਤ ਅਰ ਦਾਨ ਕਰ, ਤੀਰਥਾਂ ਦੀ ਯਾਤਰਾ ਕਰਕੇ, ਵਰਤ ਰੱਖ ਕੇ, ਭੁੱਖਾ ਰਹਿ ਕੇ ਅਤੇ ਲੋਕਾਂ ਨੂੰ ਦਾਨ ਕਰਕੇ, ਅਤੇ ਮਨ ਵਿੱਚ ਗੁਮਾਨ ਪਾਲਿਆ ਹੋਇਆ ਹੈ, ਮਨ ਵਿੱਚ ਅਹੰਕਾਰ ਪਾਲਿਆ ਹੋਇਆ ਹੈ। ਐਸੇ ਮਨੁੱਖਾਂ ਦਾ ਕੀਤਾ ਹੋਇਆ ਇਹ ਧਾਰਮਿਕ ਕਰਮ ਕਾਂਡ ਇਹ ਇਸ ਤਰ੍ਹਾਂ ਹੈ ਜਿਵੇਂ ਹਾਥੀ ਇਸ਼ਨਾਨ ਤਾਂ ਕਰ ਲੈਂਦਾ ਹੈ, ਪਰ ਇਸ਼ਨਾਨ ਕਰਕੇ ਨਾਲ ਹੀ ਬਾਹਰ ਆ ਕੇ ਆਪਣੇ ਸਰੀਰ ਦੇ ਉੱਤੇ ਸੁਆਹ ਪਾ ਲੈਂਦਾ, ਮਿੱਟੀ ਪਾ ਲੈਂਦਾ ਹੈ ਜੀ। ਉਸੇ ਤਰ੍ਹਾਂ ਉਹ ਮਨੁੱਖ ਨੇ ਜਿਨ੍ਹਾਂ ਨੇ ਆਪਣੇ ਮਨ ਵਿੱਚ ਹਉਮੈ ਪਾਲੀ ਹੋਈ ਹੈ ਪਰ ਦਿਖਾਵੇ ਦੇ ਧਾਰਮਿਕ ਕਰਮ ਕਾਂਡ ਵੀ ਕਰ ਰਹੇ ਹਨ। ਅੱਜ ਅਗਿਆਨਤਾ ਵਸੇ ਸਭ ਕੁਝ ਹੋ ਰਿਹਾ ਹੈ ਜੀ। ਕਈ ਥਾਵਾਂ 'ਤੇ ਤੀਰਥਾਂ ਤੁਸੀਂ ਜਾਓ ਤਾਂ ਉੱਥੇ ਦੇਖਣ ਨੂੰ ਮਿਲਦਾ ਹੈ ਲੋਕਾਂ ਨੇ ਪਿੰਜਰੇ ਲਏ ਹੋਏ ਨੇ, ਪਿੰਜਰਾਂ ਦੇ ਵਿੱਚ ਤੋਤੇ ਬਿਠਾਏ ਹੋਏ ਨੇ, ਅਤੇ ਦੂਜੇ ਲੋਕਾਂ ਨੂੰ ਜਿਹੜੇ ਉੱਥੇ ਯਾਤਰੀ ਜਾਂਦੇ ਨੇ ਉਹਨਾਂ ਨੂੰ ਕਹਿੰਦੇ ਨੇ ਕਿ ਭਾਈ ਦਇਆ ਕਰੋ ਇਸ ਪੰਛੀ ਦੇ ਉੱਤੇ, ਤੁਸੀਂ ਇੰਨੇ ਰੁਪਈਏ ਦਿਓ ਅਤੇ ਤਾਂ ਜੋ ਅਸੀਂ ਇਹਨੂੰ ਛੱਡ ਦੇਈਏ ਅਤੇ ਇਹ ਵਿਚਾਰਾ ਆਜ਼ਾਦ ਹੋ ਜਾਏ। ਅਣਜਾਣ ਮਨੁੱਖ ਜਿਹਦੇ ਜਿਹਨੂੰ ਦਾਨ ਦਾ ਦਇਆ ਦਾ ਪਤਾ ਨਹੀਂ ਹੈ, ਉਹ ਮਨੁੱਖ 10 ਰੁਪਏ ਦਿੰਦਾ, 20 ਰੁਪਏ ਦਿੰਦਾ ਹੈ ਅਤੇ ਉਹ ਪੰਛੀ ਨੂੰ ਆਜ਼ਾਦ ਕਰਾ ਦਿੰਦਾ ਹੈ। ਔਰ ਉਹ ਪੰਛੀ ਪਾਲੇ ਉਸੇ ਬੰਦੇ ਦੇ, ਉਹ ਉੱਡ ਕੇ ਜਾਂਦੇ ਨੇ, ਮੁੜ ਕੇ ਫਿਰ ਉਹਦੇ ਕੋਲ ਆ ਜਾਂਦੇ ਨੇ। ਇਸੇ ਤਰ੍ਹਾਂ ਦੀ ਇਹ ਕਰਮ ਕਾਂਡ ਸਾਡੇ ਲੋਕਾਂ ਦੇ ਚੱਲ ਰਿਹਾ ਹੈ, ਜਿਹਨੂੰ ਕਰਕੇ ਬੰਦਾ ਸਮਝਦਾ ਮੈਂ ਧਰਮੀ ਬਣ ਗਿਆ, ਮੈਂ ਧਰਮ ਕਮਾ ਲਿਆ, ਪਰ ਧਰਮ ਦੇ ਨੇੜੇ ਹੈ ਨਹੀਂ। ਸਤਿਗੁਰੂ ਆਖਦੇ ਨੇ ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਤੇ ਜਦੋਂ ਇਸ ਤਰ੍ਹਾਂ ਮਨੁੱਖ ਕਰਮ ਕਰਿਆ ਉਹਦੀ ਵੈਲਿਊ ਵਰਦੀ ਨਹੀਂ, ਕਿਉਂਕਿ ਗੁਮਾਨ ਕਰਕੇ ਮਾਣ ਕਰਕੇ ਮਨੁੱਖ ਨੀਵਾਂ ਹੁੰਦਾ ਹੈ, ਮਨੁੱਖ ਦੇ ਜੀਵਨ ਵਿੱਚੋਂ ਗੁਣ ਘਟਦੇ ਨੇ। ਜੇ ਮਨੁੱਖ ਚੰਗੇ ਕਰਮ ਕਰੇ, ਮਨ ਵਿੱਚ ਆਪਣੇ ਪ੍ਰਭੂ ਦਾ ਪਿਆਰ ਵਸਾਏ, ਫਿਰ ਤਾਂ ਉਸਦਾ ਕਰਮ ਚੰਗਾ ਬਣ ਰਿਹਾ, ਜੀਵਨ ਵੀ ਝੌਟ ਰਿਹਾ ਹੈ। ਪਰ ਜੇ ਧਾਰਮਿਕ ਕਰਮ ਕਾਂਡ ਕਰਕੇ ਗੁਮਾਨ ਕਰ ਰਿਹਾ ਹੈ ਉਹਦੀ ਵੈਲਿਊ ਘਟਦੀ ਜਾਂਦੀ ਹੈ, ਸਮਝਣ ਵਾਸਤੇ ਇਸ ਤਰ੍ਹਾਂ ਹੈ ਜੀ। ਕਹਿੰਦੇ ਦੁਕਾਨ ਦੇ ਉੱਤੇ, ਮੰਦਰ ਦੇ ਬਾਹਰ, ਧਾਰਮਿਕ ਸਥਾਨ ਦੇ ਬਾਹਰ
ਨਾਰੀਅਲ ਰੱਖੇ ਹੋਏ ਆ। ਬੰਦਾ ਜਾਂਦਾ ਯਾਤਰਾ ਯਾਤਰੀ, ਉਹ ਕਹਿੰਦਾ ਜੀ ਮੈਨੂੰ ਨਾਰੀਅਲ ਚਾਹੀਦਾ, ਕਿੱਦਾਂ ਤੁਸੀਂ ਰੱਖੇ ਦਿੱਤੇ ਨੇ? ਕਹਿੰਦਾ ਜੀ ਇੱਕ 20 ਰੁਪਈਏ ਦਾ, ਇੱਕ 10 ਰੁਪਈਏ ਦਾ ਅਤੇ ਇੱਕ 2 ਰੁਪਈਏ ਦਾ। ਉਹ ਕਹਿਣ ਲੱਗੇ ਇਹਨਾਂ 'ਚ ਖਾਸੀਅਤ ਕੀ? ਦੇਖਣ ਨੂੰ ਤਾਂ ਇੱਕੋ ਜਿਹੇ ਲੱਗਦੇ ਨੇ। ਕਹਿੰਦਾ ਜੀ ਜਿਹੜਾ ਇਹ 20 ਰੁਪਈਏ ਵਾਲਾ ਨਾ, ਇਹ ਫਰੈਸ਼ ਹੈ ਬਿਲਕੁਲ। ਠੀਕ ਹੈ। ਕਹਿੰਦਾ ਅੱਛਾ। ਕਹਿੰਦਾ ਜਿਹੜਾ 10 ਰੁਪਈਏ ਵਾਲਾ, ਇਹ 5-10 ਵਾਰੀ ਅੰਦਰ ਜਾ ਆਇਆ। ਕਹਿੰਦਾ ਜਿਹੜਾ ਇਹ 1 ਰੁਪਈਏ ਵਾਲਾ ਨਾ, ਇਹ ਪਤਾ ਨਹੀਂ ਕਿੰਨੀ ਵਾਰੀ ਅੰਦਰ ਜਾ ਆਇਆ, ਜੇ ਇਹ ਤੇਰੇ ਹੱਥੋਂ ਛੁੱਟ ਗਿਆ, ਡਿੱਗ ਗਿਆ, ਇਹਨੇ ਤੇਰੇ ਕੱਪੜੇ ਵੀ ਖਰਾਬ ਕਰ ਦੇਣੇ, ਇਹਦੇ ਅੰਦਰ ਬਦੂ ਨਿਕਲੇਗੀ। ਭਾਵ ਇਹ ਕਿ ਬੰਦਾ ਜਿੰਨੀ ਵਾਰੀ ਧਾਰਮਿਕ ਮੰਦਰ ਵਿੱਚ ਜਾ ਰਿਹਾ ਹੈ, ਜੀ, ਗੁਮਾਨ ਮਾਨ ਹਉਮੈ ਅਹੰਕਾਰ ਉਹਦੇ ਅੰਦਰ ਪ੍ਰਬਲ ਹੁੰਦੀ ਜਾ ਰਹੀ ਹੈ, ਉਹਦੀ ਵੈਲਿਊ ਘੱਟਦੀ ਜਾ ਰਹੀ ਹੈ। ਚਾਹੀਦਾ ਤਾਂ ਇਹ ਸੀ ਕਿ ਇਹ ਮੰਦਰ ਵੀ ਜਾਏ, ਗੁਰਦੁਆਰੇ ਜਾਏ, ਉੱਥੋਂ ਕੁਝ ਸਿੱਖ ਕੇ ਆਏ ਜਿਹਦੇ ਨਾਲ ਇਹਦੇ ਅੰਦਰ ਪਰਮਾਤਮਾ ਦਾ ਪਿਆਰ ਵਸੇ, ਇਹ ਚੰਗੇ ਹੀ ਇਹਦੇ ਅੰਦਰ ਆਉਣ, ਸ਼ੁਭ ਗੁਣ ਇਹਦੇ ਅੰਦਰ ਵਸਣ। ਪਰ ਜਿਹੜੇ ਫਰੈਸ਼ ਨੇ ਉਹ ਤਾਂ ਫਿਰ ਵੀ ਚੰਗੇ ਨੇ, ਜਿਹੜੇ ਯਾਤਰਾ ਕਈ ਵਾਰੀ ਕਰਿਆ ਵਿਚਾਰੇ ਉਹ ਮਾਨ ਕਰਕੇ ਬੈਠੇ ਹੋਏ ਨੇ। ਬੰਦਾ ਦਾਨ ਕਰਦਾ ਹੈ ਗਰੀਬਾਂ ਨੂੰ, ਦਾਨ ਕਰਕੇ ਜਦੋਂ ਸਲਾਮਾ ਕਰਦੇ ਵਿਚਾਰੇ ਗਰੀਬ ਬੰਦੇ, ਇਹ ਮਾਣ ਪਾਲ ਰਿਹਾ ਆਪਣੇ ਅੰਦਰ ਕਿ ਮੈਂ ਇਹ ਦਾਨੀ ਹਾਂ। ਸਤਿਗੁਰੂ ਰਾਜ ਦੇ ਭਾਈ, ਇਸ ਤਰ੍ਹਾਂ ਤੇਰਾ ਕੀਤਾ ਹੋਇਆ ਇਹ ਕਰਮਕਾਂਡ ਨਿਸਫਲ ਹੈ। ਤੂੰ ਗੁਰੂ ਦੀ ਮਤ ਲੈ ਕੇ ਸੱਚਾ ਜੀਵਨ ਜਿਉਣਾ ਸਿੱਖ, ਇਹ ਕਰਮਕਾਂਡ ਛੱਡ, ਧਰਮੀ ਬਣ। ਅਤੇ ਤੀਰਥ ਦੇ ਬਾਰੇ ਵੀ ਸਤਿਗੁਰੂ ਦਾ ਬਚਨ ਹੈ, ਸਤਿਗੁਰੂ ਆਖਦੇ ਨੇ ਤੀਰਥ ਮੇਰੇ ਵਾਸਤੇ ਪਰਮਾਤਮਾ ਦਾ ਨਾਮ ਹੈ, ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਬਿਲਕੁਲ, ਤੀਰਥ ਦੇ ਸੰਬੰਧ ਵਿੱਚ ਵੀ ਜੀ ਅੱਜ ਸਾਡੇ 'ਚ ਬੜੀਆਂ ਵੱਖਰੀਆਂ ਧਾਰਨਾਵਾਂ ਜੋ ਬਣੀਆਂ ਹੋਈਆਂ ਨੇ, ਇਸ ਬਾਰੇ ਵੀ ਜ਼ਿਕਰ ਕਰਦੇ ਇਸ ਛੋਟੀ ਜੀ ਬ੍ਰੇਕ ਤੋਂ ਬਾਅਦ। Here is our first contestant. He is hungry. He is ill. He has to make a crucial decision. He has to decide food or medicine. He doesn't have enough money for both. He has to choose. He is hungry. Wait. He wants the medicine. It's not a game. It's a brutal reality. Why should anyone have to choose between food or medicine? CARP fights to increase the CPP for everyone and for additional support for low-income seniors. Join today at carp.ca. So, ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਰਿਲੀਜੀਅਸ ਸੈਗਮੈਂਟ ਵਿੱਚ। ਗਿਆਨੀ ਸ਼ਰਨਜੀਤ ਸਿੰਘ ਜੀ ਜਿਹੜੇ ਸਾਡੇ ਮਹਿਮਾਨ ਹਨ ਗੁਰਦੁਆਰਾ ਸਾਹਿਬ ਬਰੁਕਸਾਈਡ ਤੋਂ, ਉਹ ਸਾਂਝ ਪਾ ਰਹੇ ਨੇ ਗੁਰੂ ਤੇਗ ਬਹਾਦਰ ਜੀ ਦੇ ਸਲੋਕਾਂ ਦੇ ਉੱਤੇ, ਜਿੱਥੇ ਗੁਰੂ ਸਾਹਿਬ ਸਪਸ਼ਟ ਤੌਰ 'ਤੇ ਸਾਨੂੰ ਹਦਾਇਤ ਕਰਦੇ ਨੇ ਕਿ ਅਸੀਂ ਵਹਿਮਾਂ ਭਰਮਾਂ 'ਚ ਨਹੀਂ ਪੈਣਾ, ਅਸੀਂ ਮਨਮਤ ਨਹੀਂ ਕਰਨੀ। ਪਰ ਅਫਸੋਸ ਕਿ ਅੱਜ ਅਸੀਂ ਉਹਨਾਂ ਚੀਜ਼ਾਂ ਦੇ ਉੱਤੇ ਹੀ ਮਾਣ ਮਹਿਸੂਸ ਕਰਦੇ ਹਾਂ ਜਿਨ੍ਹਾਂ ਤੋਂ ਸਾਨੂੰ ਵਰਜਿਤ ਕੀਤਾ ਗਿਆ। ਤੀਰਥਾਂ ਦੇ ਸੰਬੰਧ ਵਿੱਚ ਭਾਈ ਸਾਹਿਬ ਬ੍ਰੇਕ ਤੋਂ ਪਹਿਲਾਂ ਕੁਝ ਗੱਲ ਕਰ ਰਹੇ ਸੀ, ਆਓ ਕੁਝ ਹੋਰ ਜਾਣਕਾਰੀ ਲੈਣੇ। ਜੀ ਭਾਈ ਸਾਹਿਬ, ਤੀਰਥਾਂ ਦੇ ਸੰਬੰਧ ਵਿੱਚ ਅੱਜ ਇਹ ਤੀਰਥ ਯਾਤਰਾ ਦਾ ਕੋਨਸੈਪਟ ਸਾਡੇ 'ਚ ਬੜਾ ਪ੍ਰਚਲਿਤ ਹੋ ਰਿਹਾ ਹੈ, ਇਹਦੇ ਬਾਰੇ ਗੁਰੂ ਸਾਹਿਬ ਕੀ ਕਹਿ ਰਹੇ ਨੇ ਜੀ? ਜਿਹੜਾ ਤੀਰਥਾਂ ਦੇ ਬਾਰੇ ਤੁਸੀਂ ਬੜਾ ਸਵਾਲ ਕੀਤਾ ਨਾਲੇ, ਯਾਤਰਾ ਕਰਨ ਦੇ ਨਾਲ ਕਿਸੇ ਸਥਾਨ 'ਤੇ ਜੇ ਮਨੁੱਖ ਯਾਤਰਾ ਕਰਿਆ ਹੁੰਦਾ ਧਾਰਮਿਕ ਸਥਾਨ ਦੀ, ਜਾਣਾ ਚਾਹੀਦਾ ਹੈ ਜੀ। ਪਰ ਜਾਣ ਦਾ ਮਕਸਦ ਕੀ ਹੈ? ਇਹ ਮਕਸਦ ਜੇ ਸਾਡੇ ਸਾਹਮਣੇ ਹੈ ਫਿਰ ਤਾਂ ਸ਼ਾਇਦ ਸਾਡੀ ਯਾਤਰਾ ਸਫਲ ਹੋ ਜਾਏ। ਉਹ ਤਾਂ ਮਨੋਕਾਮਨਾ ਪੂਰੀ ਕਰਨ ਲਈ ਜਾ ਰਹੇ ਹਾਂ ਜੀ। ਮੈਂ ਉਹੀ ਗੱਲ ਕਰਦਾ ਜੀ, ਰਾਈਟ। ਕਿਉਂਕਿ ਬੰਦਾ ਜੇ ਇਹ ਸੋਚਦਾ ਕਿ ਮੈਂ ਉੱਥੇ ਜਾ ਕੇ ਫਲਾਣੇ ਸਥਾਨ 'ਤੇ ਇਸ਼ਨਾਨ ਕਰਾਵਾਂਗਾ ਤਾਂ ਮੇਰਾ ਝਗੜਾ ਕੇਸ ਜਿਹੜਾ ਉਹ ਮੁੱਕ ਜਾਣਾ, ਜਾਂ ਯਾਤਰਾ ਕਰਕੇ ਮੇਰਾ ਫਲਾਣਾ ਜਿਹੜਾ ਕੰਮ ਸੀ ਵਿਗੜਿਆ ਸੀ ਉਹ ਸੁਧਰ ਜਾਣਾ, ਇਹ ਤਾਂ ਬਿਲਕੁਲ ਗਲਤ। ਅਸਲ ਵਿੱਚ ਤੀਰਥ ਸਥਾਨ 'ਤੇ ਜਾਣ ਦਾ ਮਕਸਦ ਇਹ ਸੀਗਾ ਕਿ ਉੱਥੇ ਸਾਡੇ ਸਤਿਗੁਰੂ ਸਾਹਿਬਾਨ ਗਏ ਨੇ ਜੀ, ਉਸ ਸਥਾਨ 'ਤੇ ਸਤਿਗੁਰੂ ਨੇ ਸੰਗਤ ਨੂੰ ਕੀ ਉਪਦੇਸ਼ ਕੀਤਾ ਹੈ, ਉੱਥੇ ਸਾਨੂੰ ਕਿਵੇਂ ਸਜਦੇ ਨਾਲ ਜੋੜਿਆ ਲੋਕਾਂ ਨੂੰ, ਉਹ ਗੱਲ ਸਮਝਣ ਦੀ ਸੀ ਜੀ। ਪਰ ਬੰਦੇ ਨੇ ਕੀ ਕੀਤਾ, ਤੁਸੀਂ ਜਿਹੜੇ ਬੰਦੇ ਯਾਤਰਾ ਕਰਕੇ ਆਉਂਦੇ ਨੇ ਉਹਨਾਂ ਨੂੰ ਪੁੱਛੋ ਜੀ ਕੀ ਸਿੱਖ ਕੇ ਆਏ ਜੀ? ਕਹਿੰਦੀ ਅਸੀਂ ਹੇਮਕੁੰਟ ਸਾਹਿਬ ਗਏ ਸੀ, ਉੱਥੇ ਜੀ ਮੌਸਮ ਬੜਾ ਵਧੀਆ, ਉੱਥੇ ਜੀ ਜਿਹੜੇ ਉੱਥੇ ਪ੍ਰਸ਼ਾਦਾ ਲੰਗਰ ਬਣਦਾ ਜੀ ਉਹ ਬੜੇ ਕਮਾਲ ਦਾ, ਫਲਾਣੇ ਥਾਂ ਦੀ ਉੱਥੇ ਜਿਹੜੀ ਛੋਲੇ ਪੂੜੀ ਨੇ ਉਹ ਬੜਾ ਸਵਾਦ ਲੰਗਰ। ਲੰਗਰ ਤੱਕ ਬੰਦਾ ਸੀਮਿਤ ਹੈ, ਗੁਰੂ ਦਾ ਉਪਦੇਸ਼ ਲੈਣ ਨੂੰ ਬੰਦਾ ਤਿਆਰ ਨਹੀਂ ਹੈ। ਔਰ ਸਾਡਾ ਬੜਾ ਦੁਖਾਂਤ ਇਹ ਹੈ ਕਿ ਸਾਡੇ ਸਤਿਗੁਰਾਂ ਨੇ ਇਹਨਾਂ ਤੀਰਥਾਂ ਦਾ ਖੰਡਨ ਕੀਤਾ, ਨਾਲ ਆਖਿਆ ਭਾਈ ਤੁਸੀਂ ਜੇ ਤੀਰਥ ਸਥਾਨ 'ਤੇ ਜਾਂਦੇ ਹੋ ਤਾਂ ਇਸ ਕਰਕੇ ਤਾਂ ਹੋ ਸਕਦਾ ਕੋਈ ਗੁਰੂ ਦੀ ਸਿੱਖਿਆ ਲੈ ਕੇ ਆਓ ਜੀ, ਪਰ ਅਸੀਂ ਆਪਣੇ ਗੁਰੂ ਨੂੰ ਵੀ ਤੀਰਥਾਂ 'ਤੇ ਇਸ਼ਨਾਨ ਕਰਨ ਵਾਸਤੇ ਦਿਖਾ ਦਿੱਤਾ। ਜਿਹੜੇ ਲੋਕ ਆਖਦੇ ਨੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਜਦੋਂ ਉਹਨਾਂ ਦੇ ਘਰ ਸੰਤਾਨ ਨਹੀਂ ਹੋਏ ਤਾਂ ਫਿਰ ਉਹ ਵੀ ਤੀਰਥਾਂ 'ਤੇ ਯਾਤਰਾ ਕਰਨ ਵਾਸਤੇ ਗਏ, ਉਹਨਾਂ ਵਿਚਾਰਿਆਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਇਹਨਾਂ ਸ਼ਬਦਾਂ 'ਤੇ ਯਕੀਨ ਨਹੀਂ ਹੈ, ਉਹ ਇਹ ਗੱਲ ਭੁੱਲ ਗਏ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਖਿਆ ਹੈ ਜੋਗ ਜਗ ਨੇ ਫਲ ਤੇ ਮਾਨੋ ਜੋ ਪ੍ਰਭ ਜਸ ਬਿਸਰਾਵੇ। ਭਾਈ
ਜੋ ਪਰਮਾਤਮਾ ਦੀ ਯਾਦ ਭੁਲਾ ਦੇ ਉਹ ਸਾਰੇ ਤੀਰਥ ਸਥਾਨ ਆਦਿਕ ਕਰਮ ਕਾਂਡ ਮੈਨੂੰ ਚੰਗੇ ਨਹੀਂ ਲੱਗਦੇ। ਭਾਈ ਮੈਂ ਤਾਂ ਪਰਮਾਤਮਾ ਦੀ ਬੰਦਗੀ ਕਰਦਾ, ਪਰਮਾਤਮਾ ਦੇ ਗੁਣ ਗਾਉਂਦਾ ਜੀ। ਅੱਜ ਇੱਥੋਂ ਵੀ ਲੋਕ ਯਾਤਰਾ ਲੈ ਕੇ ਜਾਂਦੇ ਨੇ, ਦੁਨੀਆਂ ਤੋਂ ਜਾਂਦੇ ਨੇ ਫਲਾਣੀ ਥਾਂ ਜਾ ਕੇ ਆਈਏ। ਇੱਥੇ ਇਹ ਵੀ ਵਹਿਮ ਸਾਡੇ ਅੰਦਰ ਪਾ ਦਿੱਤਾ ਲੋਕਾਂ ਨੇ ਕਿ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਬੰਦੇ ਦੀ ਵੇਟ ਕਰਦੇ ਨੇ 60 ਸਾਲ ਤੱਕ ਜੀ। ਜੇ ਉਸ ਤੋਂ ਬਾਅਦ ਜਾਂਦਾ ਬੰਦਾ ਤਾਂ ਫਿਰ ਉਹਦੀ ਯਾਤਰਾ ਸਫਲ ਨਹੀਂ, ਭਾਵ ਕਿ ਬੰਦਾ ਆਏਗਾ ਹੀ ਆਏਗਾ। ਜਿਹੜੀ ਉਮਰ ਜਿਹੜੀ ਬੰਦੇ ਦੀ ਘੱਟਦੀ ਜਾ ਰਹੀ ਹੈ ਉੱਥੇ ਉਹਨਾਂ ਦੇ ਪੈਸੇ ਬਣਦੇ ਨੇ। ਔਰ ਲੋਕ ਇੱਦਾਂ ਵੀ ਕਰਦੇ ਨੇ ਕਿ ਜੇ ਮੈਂ ਨਹੀਂ ਜਾ ਸਕਦਾ ਨਾ ਕਿਸੇ ਹੋਰ ਨੂੰ ਭੇਜ ਦੇਵਾਂ ਤਾਂ ਜੋ ਉਹਦਾ ਫਲ ਮੈਨੂੰ ਮਿਲ ਜਾਏ। ਇਹ ਵਹਿਮ, ਇਹ ਅਗਿਆਨਤਾ ਭਰਮ ਸਾਡੇ ਅੰਦਰੋਂ ਨਿਕਲਣੀ ਚਾਹੀਦੀ ਸੀ। ਸਾਨੂੰ ਗੁਰੂ ਨੇ ਆਖਿਆ ਭਾਈ ਮੇਰੇ ਵਾਸਤੇ ਤੀਰਥ ਤਾਂ ਪਰਮਾਤਮਾ ਦਾ ਨਾਮ ਹੈ, ਜੇ ਕਿਸੇ ਨੇ ਵਰਤ ਰੱਖਣਾ ਹੈ ਭੁੱਖੇ ਰਹਿ ਕੇ ਨਹੀਂ ਵਰਤ ਰੱਖਿਆ। ਆਖਿਆ ਸਤਿਗੁਰੂ ਨੇ ਕਹਿਣ ਲੱਗੇ ਖਿਮਾ ਗਹੀ ਵਰਤਸ਼ੀਲ ਸੰਤੋਖੰ, ਜੇ ਕਿਸੇ ਨੇ ਵਰਤ ਰੱਖਣਾ ਹੈ ਆਪਣੇ ਅੰਦਰ ਸ਼ੁਭ ਗੁਣ ਲੈ ਕੇ ਆਉਣੇ, ਖਿਮਾ ਧਾਰਨ ਕਰਨੀ, ਸੰਤੋਖ ਧਾਰਨ ਕਰਨਾ, ਇਹ ਵਰਤ ਰੱਖਣਾ ਚਾਹੀਦਾ ਸ਼ੁਭ ਗੁਣਾਂ ਦਾ, ਨਾ ਕਿ ਕਰਮ ਕਾਂਡਾਂ ਵਾਲਾ ਵਰਤ। ਫਿਰ ਜਿਹੜਾ ਦਾਨ ਕਰਨਾ ਉਹ ਦਾਨ ਕੀ ਹੈ? ਕਹਿਣ ਲੱਗੇ ਸਭਨਾ ਨੂੰ ਕਰ ਦਾਨ, ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਇਹ ਨਾਮ ਦਾ ਦਾਨ ਕਰਨਾ ਸੀ, ਪਰਮਾਤਮਾ ਦੇ ਗੁਣ ਦੱਸਣੇ ਸਨ, ਪਰ ਅਸੀਂ ਹੋਰ ਹੋਰ ਕਰਮ ਕਾਂਡਾਂ 'ਚ ਪੈ ਗਏ ਜਿਹਦੇ ਕਰਕੇ ਗੁਰੂ ਦੀ ਖੁਸ਼ੀ ਅਸੀਂ ਨਹੀਂ ਲੈ ਸਕ ਰਹੇ ਹਾਂ। ਸਤਿਗੁਰੂ ਆਖਦੇ ਨੇ ਭਾਈ ਇਸ ਤਰ੍ਹਾਂ ਮਨੁੱਖ ਦੇ ਕੀਤੇ ਇਹ ਸਾਰੇ ਕਰਮ ਕਾਂਡ ਨਿਸਫਲ ਨੇ। ਇਹ ਤਾਂ ਇੰਝ ਹੀ ਹੈ ਜਿਵੇਂ ਹਾਥੀ ਆਪਣੇ ਸਿਰ ਦੇ ਉੱਤੇ ਫਿਰ ਮੁੜ ਕੇ ਸੁਆਹ ਪਾ ਲੈਂਦਾ ਹੈ ਜੀ। ਕਹਿਣ ਲੱਗੇ ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਹੀਨ, ਕਹੁ ਨਾਨਕ ਇਹ ਵਿਧ ਭਈ ਤਉ ਨਾ ਹਰ ਰਸਲੀਨ ਜੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਥੇ ਸਪਸ਼ਟ ਤੌਰ 'ਤੇ ਇਹ ਕਿਰਪਾ ਕੀਤੀ। ਜਿਹੜੇ ਲੋਕ ਆਖਦੇ ਨੇ ਕਿ ਜੀ ਇਹ ਬਚਪਨਾ ਹੈ, ਜਵਾਨੀ ਦੀ ਉਮਰ, ਖਾਣ ਪੀਣ ਦੀ ਉਮਰ ਹੈ, ਬਾਅਦ ਵਿੱਚ ਜਾ ਕੇ ਭਗਤੀ ਕਰ ਲਵਾਂਗੇ, ਉਹਨਾਂ ਦਾ ਹੀ ਹਾਲ ਦੱਸਿਆ ਇੱਥੇ। ਕਹਿਣ ਲੱਗੇ ਬੰਦੇ ਦੀ ਉਮਰ ਬੀਤ ਗਈ, ਬੁਢੇਪਾ ਆ ਗਿਆ, ਜਵਾਨੀ ਚਲੀ ਗਈ, ਬਚਪਨ ਖਤਮ ਹੋ ਗਿਆ, ਪਰ ਹਾਲਤ ਕੀ ਬਣ ਗਈ? ਸਿਰ ਕੰਪਿਓ, ਮਨੁੱਖ ਦਾ ਸਿਰ ਵੀ ਕੰਬਣ ਲੱਗ ਪਿਆ, ਪੈਰ ਡਗਮਗਾਉਣ ਲੱਗ ਪਏ, ਸਰੀਰ ਦੇ ਅੰਦਰ ਸਮਰੱਥਾ ਨਹੀਂ ਰਹੀ, ਨੈਣ ਜੋਤੇ ਹੀ ਨੇਤਰਾਂ ਦੇ ਨਾਲ ਨਜ਼ਰ ਨਹੀਂ ਆਉਂਦਾ, ਸਾਫ਼ ਦਿਸਦਾ ਨਹੀਂ। ਐਸੀ ਮਨੁੱਖ ਦੀ ਹਾਲਤ ਹੋ ਚੁੱਕੀ ਹੈ, ਫਿਰ ਵੀ ਕਹੋ ਨਾਨਕ ਇਹ ਵਿਧ ਭਈ ਇਹ ਹਾਲਤ ਬਣ ਗਈ ਤਉ ਨਾ ਹਰ ਰਸ ਲੀਨ, ਤਾਂ ਵੀ ਮਨੁੱਖ ਪਰਮਾਤਮਾ ਦੇ ਪ੍ਰੇਮ ਰਸ ਵਿੱਚ, ਭਗਤੀ ਰਸ ਵਿੱਚ ਲੀਨ ਨਹੀਂ ਹੋਇਆ। ਜੋ ਲੋਕ ਇਹ ਗੱਲ ਕਰਦੇ ਨੇ ਕਿ ਭਾਈ ਅਸੀਂ ਬਾਅਦ ਵਿੱਚ ਜਾ ਕੇ ਜਪ ਲਵਾਂਗੇ, ਇਟ ਮੀਨਸ ਉਹਨਾਂ ਨੇ ਜਪਿਆ ਨਹੀਂ, ਤਾਂ ਸਤਿਗੁਰੂ ਨੇ ਗੱਲ ਆਖਣੀ ਪਈ। ਸੋ ਸਤਿਗੁਰੂ ਆਖਦੇ ਨੇ ਭਾਈ ਜਦੋਂ ਜਾਗੇ ਉਦੋਂ ਸਵੇਰ ਹੈ, ਉਸ ਵੇਲੇ ਪਰਮਾਤਮਾ ਦੀ ਯਾਦ ਵੀ ਜੁੜ ਜਾਓ। ਜਿਵੇਂ ਭਗਤ ਫਰੀਦ ਜੀ ਨੇ ਆਖਿਆ ਸੀ, ਕਹਿਣ ਲੱਗੇ ਕਈ ਬੰਦੇ ਜੇ ਆਖਣ ਕਿ ਅਸੀਂ ਬਾਅਦ ਵਿੱਚ ਜਾ ਕੇ ਜਪ ਲਵਾਂਗੇ ਤਾਂ ਉਹਨਾਂ ਨੇ ਆਖਿਆ ਫਰੀਦਾ ਕਾਲੀ ਜੀਨੀ ਨਾ ਰਾਵਿਆ ਧੋਲੀ ਰਾਵੇ ਕੋਏ, ਕਰ ਸਾਹਿਬ ਸਿਉਂ ਪਿਰਹੜੀ ਰੰਗ ਨਵੇਲਾ ਹੋਏ। ਉੱਥੇ ਉਹ ਬੰਦੇ ਫਿਰ ਇਹ ਵੀ ਆਖ ਸਕਦੇ ਨੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਜ਼ੁਰਗ ਵਿੱਚ ਜਾ ਕੇ ਜਦੋਂ 72 ਈਅਰਸ ਦੇ ਨੇੜੇ ਤੇੜੇ ਸੀ ਉਸ ਵੇਲੇ ਜਾ ਕੇ ਉਹਨਾਂ ਨੇ ਭਗਤੀ ਕੀਤੀ। ਭਾਈ ਸਾਰੇ ਕੇਸ ਜਿਹੜੇ ਨੇ ਉਹ ਹਰ ਥਾਂ 'ਤੇ ਹਰ ਗੱਲ ਲਾਗੂ ਨਹੀਂ ਹੁੰਦੀ, ਐਕਸੈਪਸ਼ਨਲ ਕੇਸ ਵੀ ਹੁੰਦੇ ਨੇ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਉਸ ਵੇਲੇ ਉਸ ਪਾਸੇ ਆ ਗਏ ਤਾਂ ਉਹਨਾਂ ਨੇ ਆਖਿਆ ਭਾਈ ਪਰਮਾਤਮਾ ਕਦੇ ਵੀ ਕਿਸੇ ਨੂੰ ਲਾ ਸਕਦਾ ਹੈ, ਪਰ ਅਸਲ ਸਮਾਂ ਹੈ ਜਦੋਂ ਇਹ ਜੀਵਨ ਮਿਲ ਗਿਆ ਉਦੋਂ ਹੀ ਪਰਮਾਤਮਾ ਦੀ ਬੰਦਗੀ ਵਿੱਚ ਲੱਗੋ, ਸੱਚਿਆਰ ਕੰਮ ਕਰਨ 'ਤੇ ਲੱਗੋ, ਸਰਬੱਤ ਦਾ ਭਲਾ ਮੰਗੋ। ਜੇ ਮਨੁੱਖ ਇਹੀ ਆਖੀ ਜਾਏ ਮੈਂ ਬਾਅਦ ਵਿੱਚ ਲੰਘਾਂ, ਫਿਰ ਤਾਂ ਉਹ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਸਤਿਗੁਰੂ ਦਾ ਬਚਨ, ਹਰ ਜਪਦੇ ਹਾਂ ਠੀਲ ਢਿੰਨਾ ਕੀ ਚਈ ਮੇਰੀ ਜਿੰਦੁੜੀਏ, ਮਤ ਕੇ ਜਾਪੈ ਸਾ ਆਵੇ ਕੇ ਨਾ ਆਵੇ ਰਾਮ। ਠੀਕ, ਅਤੇ ਬੰਦੇ ਦੀ ਹਾਲਤ ਐਸੀ ਹੈ। ਭਗਤ ਭੀਖਣ ਜੀ ਆਖਦੇ ਨੇ, ਕਹਿਣ ਲੱਗੇ ਨੈਨੋ ਨੀਰ ਬਹਿ ਤਨਖੀਨਾ ਭਏ ਕੇਸ਼ ਦੁਦਵਾਨੀ, ਰੂਦਾ ਕੰਠ ਸ਼ਬਦ ਨਹੀਂ ਉਚਰੇ ਅਬ ਕਿਆ ਕਰੇ ਪਰਾਨੀ। ਹੇ ਭਾਈ ਹੁਣ ਤੂੰ ਕੀ, ਹੁਣ ਪਹਿਲਾਂ ਆਖਦਾ ਮੈਂ ਹੁਣ ਜਪ ਲਵਾਂਗਾ, ਨਹੀਂ ਹੁਣ ਕਿੱਥੇ, ਹੁਣ ਤਾਂ ਤੇਰੇ ਕੋਲ ਆਪਣੀ ਕਿਰਿਆ ਵੀ ਨਹੀਂ ਹੁੰਦੀ, ਹੁਣ ਪਰਮਾਤਮਾ ਦੇ ਗੁਣ ਕਿੱਥੋਂ ਗਾ ਲਏ, ਹੁਣ ਸੇਵਾ ਕਿਵੇਂ ਕਰ ਲਏਗਾ। ਸਤਿਗੁਰੂ ਆਖਦੇ ਨੇ ਭਾਈ ਮਨੁੱਖ ਦੀ ਹਾਲਤ, ਬਜ਼ੁਰਗੀ ਵੱਲ ਮਨੁੱਖ ਨੇ ਕਦਮ ਰੱਖ ਲਿਆ, ਸਵਾਸ ਪੂਰੇ ਹੋਣ ਵਾਲੇ ਨੇ, ਅਤੇ ਹੁਣ ਵੀ ਮਨੁੱਖ ਰੱਬ ਦੇ ਨਾਮ ਦੇ ਨਾਲ ਨਹੀਂ ਜੁੜਦਾ। ਔਰ ਪਿੱਛੇ ਜੀ ਇੱਕ ਖਬਰ ਆਈ ਸੀ ਕਿ ਮੈਨੂੰ ਮਾਫ਼ ਕਰ ਦੇਣਾ, ਜਿਹੜੇ ਬਜ਼ੁਰਗ ਲੋਕ ਕਿੱਦਾਂ ਦੀਆਂ ਗੱਲਾਂ ਕਰਦੇ ਨੇ ਜੋ ਗੁਰਮਤ ਤੋਂ ਵੀ ਹੋਣੇ ਨੇ, ਉਹ ਕਿੱਦਾਂ ਦੀਆਂ ਗੱਲਾਂ ਕਰਦੇ ਨੇ ਕਿ ਉਹ ਖਬਰ ਛਪੀ ਕਿਸੇ ਕੇਸ ਦੀ ਪੈਰਵੀ ਕਰਨੀ ਸੀ, ਅਤੇ ਉੱਥੇ ਜਿੱਥੇ ਬਜ਼ੁਰਗ ਆ ਕੇ ਬੈਠਦੇ ਸਨ ਉੱਥੇ ਉਹਨਾਂ ਨੇ ਕੈਮਰੇ ਲਾਤੇ, ਸੀਸੀ ਕੈਮਰੇ। ਜਦੋਂ ਉਹਨਾਂ ਨੂੰ ਸੁਣਿਆ ਗਿਆ ਵੱਖ ਵੱਖ ਭਾਸ਼ਾਵਾਂ ਲੋਕਾਂ ਨੇ, ਇੰਗਲੈਂਡ ਦੀ ਇਹ ਗੱਲ ਹੈ, ਤਾਂ ਉਹਦੇ ਵਿੱਚ ਜਿਨ੍ਹਾਂ ਨੂੰ ਜੋ ਪੰਜਾਬੀ ਬੋਲਣ ਵਾਲੇ ਬੰਦੇ ਸੀ ਉਹਨੇ ਉਹਨੂੰ ਸੁਣਿਆ, ਅਤੇ ਉਹ ਕਹਿੰਦਾ ਕਿ ਭਾਈ ਸ਼ਰਮ ਆਉਂਦੀ ਹੈ ਉਹ ਗੱਲਾਂ ਕਰਕੇ ਜੋ ਸਾਡੇ ਬਜ਼ੁਰਗ ਬੈਠ ਕੇ ਕਰਦੇ ਨੇ, ਜਿੱਦਾਂ ਜੇ ਗੱਲਾਂ ਕਰਦੇ ਨੇ।
ਤੇ ਫਿਰ ਕਹਿੰਦੇ ਨੇ ਕਿ ਅਸੀਂ ਰੱਬ ਦਾ ਨਾਮ ਬਾਅਦ ਵਿੱਚ ਜਪ ਲਵਾਂਗੇ, ਨਹੀਂ ਭਾਈ ਜਿਹਨੇ ਸ਼ੁਰੂ ਵਿੱਚ ਜਪਿਆ ਬਾਅਦ ਵਿੱਚ ਫਿਰ ਉਹਨਾਂ ਕਰਮਾਂ 'ਚ ਪਿਆ ਰਹੇਗਾ। ਸਤਿਗੁਰੂ ਆਖਦੇ ਭਾਈ ਤੂੰ ਹੁਣੇ ਪਰਮਾਤਮਾ ਦੀ ਯਾਦ ਵਿੱਚ ਜੁੜ, ਪਤਾ ਨਹੀਂ ਅਗਲਾ ਪਲ ਤੈਨੂੰ ਮਿਲਣਾ ਜਾਂ ਨਹੀਂ ਮਿਲਣਾ, ਨੇਕ ਕਰਮ ਕਰ, ਧਰਮ ਦੇ ਕਰਮ ਕਰ। ਅੱਗੇ ਸਤਿਗੁਰੂ ਕਿਰਪਾ ਕਰਦੇ ਨੇ ਜੀ, ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੀ, ਨਾਨਕ ਥਿਰ ਹਰ ਭਗਤ ਹੈ ਤੇ ਰਾਖੋ ਮਨ ਮਾਹੀ। ਸਤਿਗੁਰੂ ਆਖਦੇ ਨੇ ਇਹ ਭਾਈ ਮੈਂ ਸਾਰਾ ਸੰਸਾਰ ਵੇਖ ਲਿਆ ਤੇ ਮੈਂ ਇਹ ਸੋਚਦਾ ਸੀ ਕਿ ਸਾਰੇ ਮੇਰੇ ਆਪਣੇ ਨੇ ਜੀ, ਮੈਂ ਇਹਨਾਂ ਨੂੰ ਆਪਣੇ ਸਮਝਦਾ ਸੀ ਜੋ ਰਿਸ਼ਤੇਦਾਰ ਸੰਬੰਧੀ ਆਦਿਕ ਨੇ, ਪਰ ਅਸਲ ਦੇ ਵਿੱਚ ਮੈਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਇਹਨਾਂ ਵਿੱਚੋਂ ਕੋਈ ਵੀ ਤੇਰਾ ਸੱਚਾ ਸਾਥੀ ਨਹੀਂ ਹੈ। ਕੋ ਕਾਹੂ ਕੋ ਨਾ, ਸਾਰੇ ਆਪਣੇ ਸਵਾਰਥ ਦੇ ਵਾਸਤੇ ਨਾਲ ਜੁੜੇ ਨੇ। ਜੋ ਸੰਸਾਰ ਕੇ ਕੁਟੁੰਬ ਮਿੱਤਰ ਭਾਈ ਦੀਸੇ ਮਨ ਮੇਰੇ ਤੇ ਸਭ ਆਪਣੇ ਸਵਾਇ ਮਿਲਾਸਾ, ਸਾਰੇ ਆਪਣੇ ਸਵਾਰਥ ਕਰਕੇ ਤੇਰੇ ਨੇੜੇ ਬੈਠੇ ਨੇ। ਜਿਸ ਦਿਨ ਉਨਕਾ ਸੁਭਾਵ ਹੋਏ ਨਾ ਆਵੇ, ਜਿਸ ਦਿਨ ਉਹਨਾਂ ਤੋਂ ਤੇਰੇ ਤੋਂ ਉਹਨਾਂ ਦੀ ਗਰਜ ਪੂਰੀ ਨਹੀਂ ਹੋਣੀ ਇਹ ਭਾਈ, ਤਿਸ ਦਿਨ ਨੇੜੇ ਕੋ ਨਾ ਟੁਕਾਸਾ, ਤੇਰੇ ਨੇੜੇ ਉਸ ਦਿਨ ਕੋਈ ਵੀ ਆ ਕੇ ਨਹੀਂ ਬੈਠੇਗਾ। ਇਸ ਕਰਕੇ ਭਾਈ ਪਰਮਾਤਮਾ ਦਾ ਨਾਮ ਹੀ ਹੈ, ਪ੍ਰਭੂ ਦੇ ਗੁਣ ਹੀ ਹਨ ਜੋ ਤੇਰੇ ਸੱਚ ਦੇ ਸਦਾ ਦੇ ਸਾਥੀ ਹਨ। ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੇ, ਗੁਰੂ ਨਾਨਕ ਪਾਤਸ਼ਾਹ ਦਾ ਪਾਵਨ ਸਲੋਕ ਹੈ। ਕਹਿਣਗੇ ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿਤ ਨਾ ਰਹਿਓ ਕੋਈ, ਭਾਈ ਬੰਦੀ ਹੇਤ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ, ਹੈ ਹੈ ਕਰਕੇ ਉਹ ਕਰੇਨ, ਗੱਲਾਂ ਪਿੱਟਣ ਸਿਰ ਖੋਹੇਨ, ਨਾਮ ਲੈਣ ਅਰ ਕਰਨ ਸਮਾਏ, ਨਾਨਕ ਤਿੰਨ ਵਲਿਹਾਰੇ ਜਾਏ। ਦੁਨੀਆ ਆਪਣੇ ਸਵਾਰਥ ਦੇ ਪਿੱਛੇ ਲੱਗੀ ਹੋਈ ਹੈ, ਜੇ ਰੱਬ ਦੇ ਨਾਲ ਜੁੜੀ ਹੋਏ, ਜੇ ਪਰਮਾਤਮਾ ਦੇ ਨਾਮ ਦੇ ਨਾਲ ਜੁੜੀ ਹੋਏ ਤਾਂ ਫਿਰ ਇਸ ਨੂੰ ਕੋਈ ਪਰਾਇਆ ਦਿਸਦਾ ਵੀ ਨਹੀਂ, ਵਿਸਰ ਗਈ ਸਭ ਧਾਤ ਪਰਾਏ ਜਬ ਤੇ ਸਾਧ ਸੰਗਤ ਮੋਈ ਪਾਈ। ਪਰ ਜੇ ਗੁਰੂ ਦੀ ਮਤ ਮਿਲ ਜਾਏ ਤਾਂ ਇਹ ਵਿਜਨ ਬਣਦਾ, ਤਾਂ ਇਹ ਦ੍ਰਿਸ਼ਟੀ ਪ੍ਰਾਪਤ ਹੁੰਦੀ ਹੈ। ਕਹਿਣ ਲੱਗੇ ਨਾਨਕ ਥਿਰ ਹਰ ਭਗਤ ਹੈ ਤੇ ਰਾਖੋ ਮਨ ਮਾਹੀ। ਇਹ ਭਾਈ ਪਰਮਾਤਮਾ ਦੀ ਭਗਤੀ ਹੀ, ਪਰਮਾਤਮਾ ਦੇ ਗੁਣ ਜੀਵਨ ਵਿੱਚ ਧਾਰਨ ਕਰਨੇ ਹੀ ਸਦਾ ਤੇਰਾ ਸਾਥ ਦੇ ਸਕਦੇ ਹਨ। ਪਰਮਾਤਮਾ ਦੇ ਨਾਮ ਨੂੰ, ਗੁਣਾਂ ਨੂੰ ਜੀਵਨ ਦਾ ਆਧਾਰ ਬਣਾ, ਤਾਂ ਜੋ ਤੂੰ ਆਤਮਕ ਤੌਰ 'ਤੇ, ਮਾਨਸਿਕ ਤੌਰ 'ਤੇ ਹਰ ਤਰੀਕੇ ਨਾਲ ਤੂੰ ਸੁਦ੍ਰਿੜ ਹੋ ਸਕੇ, ਪਰਮਾਤਮਾ ਦੇ ਪਿਆਰ ਨੂੰ ਪ੍ਰਾਪਤ ਕਰ ਸਕੇ। ਭਾਈ ਸਾਹਿਬ ਤੁਹਾਡਾ ਬਹੁਤ ਧੰਨਵਾਦ ਇੱਥੇ ਆ ਕੇ ਸਾਂਝ ਪਾਉਣ ਲਈ। ਗੁਰੂ ਸਾਹਿਬ ਦੀ ਜੋ ਹਦਾਇਤ ਹੈ, ਜੋ ਮੈਸੇਜ ਹੈ ਸਾਡੇ ਨਾਲ, ਉਸ ਦੀ ਤੁਸੀਂ ਵਿਸਥਾਰ ਵਿੱਚ ਗੱਲਬਾਤ ਕਰਦੇ ਹੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਇਸ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ। ਫੀਡਬੈਕ ਜ਼ਰੂਰ ਦੇਣਾ 604-603-7555 ਜਾਂ ਫਿਰ ਈਮੇਲ ਜ਼ਰੀਏ ਸੰਪਰਕ ਕਰ ਸਕਦੇ ਹੋ harpreetsingshow@gmail.com। ਗਿਆਨੀ ਜੀ ਨਾਲ ਡਾਇਰੈਕਟਲੀ ਗੱਲਬਾਤ ਕਰਨੀ ਹੋਏ ਤਾਂ ਗੁਰਦੁਆਰਾ ਸਾਹਿਬ ਰੁਕ ਸਾਈਡ, ਜੋ ਕਿ 140 ਸਟਰੀਟ ਅਤੇ 84 ਐਵਨਿਊ ਦੇ ਕੋਰਨਰ 'ਤੇ ਹੈ, ਉੱਥੇ ਜਾ ਕੇ ਵੀ ਤੁਸੀਂ ਸਾਂਝ ਪਾ ਸਕਦੇ ਹੋ। ਨਾਲ ਹੀ ਇਸ ਪ੍ਰੋਗਰਾਮ ਨੂੰ ਅੱਗੇ ਚਲਾਉਣ ਵਾਸਤੇ ਤੁਹਾਡੇ ਅਸੀਂ ਸਹਿਯੋਗ ਦੀ ਆਸ ਰੱਖਦੇ ਹਾਂ। ਸਪੋਂਸਰਸ਼ਿਪ ਰਾਹੀਂ ਜਾਂ ਐਡਵਰਟਾਈਜ਼ਮੈਂਟ ਰਾਹੀਂ ਸਪੋਰਟ ਕਰੋ, ਤਾਂ ਕਿ ਨਿਰੰਤਰ ਹਰ ਰੋਜ਼ ਤੁਹਾਡੇ ਘਰਾਂ ਵਿੱਚ ਆ ਕੇ ਅਸੀਂ ਇਹਨਾਂ ਮੁੱਦਿਆਂ ਦੇ ਉੱਤੇ ਗੱਲਬਾਤ ਕਰ ਸਕੀਏ। ਲੈਣਾ ਆ ਗਿਆ, ਫਿਰ ਮੁਲਾਕਾਤ ਕਰਾਂਗੇ। ਤਦ ਤੱਕ ਗੁੱਡ ਬਾਏ।